ਆਪਣੇ ਬੰਦਿਆਂ ਦੇ ਹਾਲ, ਮੈਂ ਇਹਦੇ ਬੰਦੇ ਨੂੰ ਪੁੱਛਿਆ, ਮੈਂ ਕਿਹਾ ਆਲੇ ਮੁਲਕਾਂ ਦੀ ਕਾਫੀ ਸਾਈਟ ਹੈਗੀ ਆ, ਲੋਕੀ ਕਹਿੰਦੇ ਬਾਹਰ ਆ ਕੇ ਸਿਰ ਖੁਰਖਣ ਦੀ ਵੇਹਲ ਨਹੀਂ ਹੈਗੀ। ਮੈਨੂੰ ਲੱਗਦਾ ਅੱਜ ਮੈਂ ਐਕਸੀਲੇਟਰਾਂ ਤੇ ਘੁੰਮੀ ਜਾਣਾ, ਬਸ ਇਹ ਵੀ ਹੋਣਾ ਹੀ ਆ, ਲੱਖ ਰੁਪਏ ਦਾ ਮੇਰੇ ਹਿਸਾਬ ਨਾਲ। ਜਿਹੜਾ ਮੋਲ ਟਾਈਪ ਹੈ ਸਾਰਾ, ਇੱਥੇ 2000 ਘੰਟਾ ਹੋ ਗਿਆ ਘੁੰਮਦੇ ਨੂੰ। ਨੋ ਵਰਕ। ਅੰਤੋਨੀਓ ਮੋਂਟਾਨਾ। Hey guys, welcome back to my YouTube channel. I hope you guys doing well. So, ਲੋਕੀ ਦਾ ਗਿੱਟਾ ਗੁੱਟਾ ਪਾ ਕੇ ਕਹਿ ਦਿੰਦੇ ਅਸੀਂ ਕੰਮ ਤੇ ਚੱਲੇ ਹਾਂ, ਅਸੀਂ ਟਰੈਕਿੰਗ ਚੱਲੇ ਹਾਂ, ਅਸੀਂ ਉੱਥੇ ਚੱਲੇ ਹਾਂ, ਤੇ ਮੇਰਾ ਕਦੋਂ ਖਤਮ ਹੋਊਗਾ ਕਹਿਣਾ ਕਿ ਮੈਂ ਕੰਮ ਲੱਭਣ ਚੱਲਾਂ ਵਾਂ। 2-4 ਦਿਨ ਕੰਮ ਚੱਲਦਾ, ਫੇਰ ਕੰਮ ਬੰਦ, ਫੇਰ ਨਵਾਂ ਲੱਭੋ। ਮੈਨੂੰ ਤਾਂ ਲੱਗਦਾ ਮੇਰੇ 6 ਮਹੀਨੇ ਤਾਂ ਇੱਦਾਂ ਹੀ ਲੰਘ ਗਏ ਆ ਕੰਮ ਲੱਭਦੇ ਹੀ। ਹੈਂ, ਅੱਜ ਇੱਥੇ ਚੱਲਾਂ ਵਾਂ, ਹੈਂ ਕੱਲ੍ਹ ਉੱਥੇ ਚੱਲਾਂ ਵਾਂ। ਸੋ ਦੇਖੋ ਕਦੋਂ ਸੈਟਿੰਗ ਆਉਂਦੀ ਆ, ਪਰ ਕੋਈ ਚੱਕਰ ਨਹੀਂ, ਉਹ ਕਹਿੰਦੇ ਨਹੀਂ ਹੁੰਦੇ ਲਾਈਨ 'ਚ ਲੱਗੇ ਰਹੋ, ਕਦੀ ਨਾ ਕਦੀ ਦੁਬਾਰੀ ਆਊਗੀ। ਸੋ ਅੱਜ ਇੱਕ ਬੰਦੇ ਨੇ ਦੱਸਿਆ ਕਿ ਇੱਥੇ ਕੰਮ ਮਿਲ ਸਕਦਾ, ਸ਼ਾਇਦ ਹੋਪ ਹੈਗੀ ਆ। ਸੋ ਜਾਣਾ ਤਾਂ ਪੈਣਾ ਹੀ ਆ, ਅਤੇ ਚਲੋ ਫਿਰ ਨਾਲ ਚੱਲਦੇ ਹਾਂ, ਦੇਖੀ ਚੱਲਿਓ ਕੀ ਬਣਦਾ, ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਆਈ ਮੁਕੇਸ਼ ਬਾਂਸਲ। ਅੱਜ ਸਟੇਸ਼ਨ ਖਾਲੀ ਪਿਆ, ਅੱਗੇ ਤਾਂ ਇਹਨੂੰ ਸਾਹ ਨਹੀਂ ਆਉਂਦਾ, ਆਪਦਾ ਕੰਮਾਂ ਕਾਰਾਂ 'ਚ ਤੁਰ ਪਏ ਆ, ਸਾਡੇ ਵਰਗੇ ਸਟੇਸ਼ਨਾਂ 'ਤੇ ਘੁੰਮੀ ਜਾਂਦੇ ਆ। ਬਾਕੀ ਮੌਸਮ ਅੱਜ ਠੀਕ ਹੀ ਆ, ਪਤਾ ਹੀ ਨਹੀਂ ਲੱਗਦਾ ਮੌਸਮ ਦਾ, ਕਦੀ ਧੁੱਪ ਕਦੀ ਛਾਂ ਕਦੀ ਮੀਂਹ। ਆਹ ਵਲੋਗ ਪੈਣਾ, ਅਤੇ ਇਹ ਵਲੋਗ ਤੋਂ ਬਾਅਦ ਇੱਕ ਹੋਰ ਵਲੋਗ ਆਉਣਾ ਯੂਟਿਊਬ ਬਾਰੇ, ਕਿ ਮੈਂ ਯੂਟਿਊਬ ਕਾਹਤੇ ਸਟਾਰਟ ਕੀਤਾ ਸੀਗਾ, ਮੇਰਾ ਮੇਨ ਮਕਸਦ ਕੀ ਹੈ ਯੂਟਿਊਬ ਸਟਾਰਟ ਕਰਨ ਦਾ, ਕਿਉਂ ਮੈਂ ਪੰਗੇ ਲੈਂਦਾ ਪਿਆ ਵਾਂ। ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਨੋਟੀਫਿਕੇਸ਼ਨ ਬੈੱਲ ਔਨ ਕਰ ਲਿਓ, ਘੈਂਟ ਵਲੋਗ ਹੋਣਾ ਉਹ ਵੀ, ਅਤੇ ਸਾਥ ਦਿੰਦੇ ਰਿਹਾ ਕਰੋ। ਦੇਖੋ ਜਿਹੜੇ ਤੁਸੀਂ ਸਾਈਕਲ ਖੜ੍ਹੇ ਦੇਖ ਰਹੇ ਹਾਂ, ਇਹ ਮੁੰਡੇ ਕਰਦੇ ਊਬਰ ਈਟਸ ਸਾਈਕਲ 'ਤੇ ਕਰਦੇ ਆ, ਅਤੇ ਆਹ ਜਿਹੜੇ ਸਾਈਕਲ ਹੈ ਨਾ, ਇਹੀ 1200-1100 ਯੂਰੋ ਦੇ, ਉਹੀ ਇੰਡੀਆ ਦੇ ਲੱਖ ਰੁਪਏ ਦਾ ਸਾਈਕਲ ਹੀ ਆ ਬੈਟਰੀ ਵਾਲਾ, ਅਤੇ ਇੱਥੇ ਮੁੰਡੇ ਦੇਖ ਲਓ ਫੂਡ ਡਿਲੀਵਰ ਕਰਦੇ, ਮਿਹਨਤਾਂ ਚੱਲਦੀਆਂ। ਰਾਣੀ ਸੁੰਦਰਾ ਦਰੀਏ 'ਚ ਆਪਣੀ ਮੰਜ਼ਿਲ ਵਾਲੇ ਸਟੇਸ਼ਨ 'ਤੇ ਤਾਂ ਆ ਗਿਆ ਵਾਂ, ਹੁਣ ਅੱਗੇ ਕਿੱਥੇ ਜਾਣਾ ਇਹ ਮੈਨੂੰ ਲੱਗਦਾ ਗੂਗਲ ਮੈਪ ਹੀ ਦੱਸੂਗਾ। ਇੱਕ ਤਾਂ ਮੌਸਮ ਵੀ ਬੜਾ ਖਰਾਬ ਹੋਈ ਜਾਂਦਾ ਵਾ, ਬਸ ਗੱਲ ਬਣ ਜਾਵੇ ਤਾਂ ਰੱਬ ਰਾਖਾ, ਦੇਖੀ ਚੱਲੂ ਕੀ ਬਣਦਾ। ਸਟੇਸ਼ਨ ਤੋਂ ਬਾਹਰ ਆ ਗਿਆ ਵਾਂ, ਦੇਖਣ ਨੂੰ ਤਾਂ ਇਹ ਪਿੰਡ ਜਿਹਾ ਲੱਗਦਾ ਵਾ, ਮੇਰੇ ਸ਼ਹਿਰ ਤੋਂ ਇੱਕ ਸ਼ਹਿਰ ਅੱਗੇ ਹੀ ਸੀਗਾ, ਨੇੜੇ ਹੀ ਉੱਧਰ ਤਾਂ। ਬਾਕੀ ਹੁਣ ਗੂਗਲ ਮੈਪ ਜਿੰਦਾਬਾਦ, ਇਹਦੇ 'ਚ ਲਾਈਟਾਂ ਲਾਈਆਂ ਕਿੰਨੀਆਂ ਘੈਂਟ ਲੱਗਦੀਆਂ, ਰਾਤ ਨੂੰ ਇਹਦਾ ਅਸਲੀ ਕਮਾਲ ਦੇਖਣਾ, ਸੋਹਣੀਆਂ ਲੱਗਦੀਆਂ। ਐਵੇਂ ਨਹੀਂ ਲੋਕੀ ਕਹਿੰਦੇ ਪ੍ਰਦੇਸ਼ਾਂ ਦੇ ਵਿੱਚ ਬੰਦੇ ਦੀ ਸਿਹਤ ਉੱਡ ਜਾਂਦੀ ਆ, ਆ ਸਟਰਗਲ ਤਾਂ ਹੁਣ ਸਟਾਰਟ ਹੋਣਾ। ਦੇਖ ਲਓ 2.1 ਕਿਲੋਮੀਟਰ ਤੁਰ ਕੇ ਜਾਣਾ ਪੈਣਾ, 30 ਮਿੰਟ ਲਾ ਜਾਣੇ, ਅੱਧਾ ਘੰਟਾ, ਅਤੇ 2.1 ਕਿਲੋਮੀਟਰ ਜਿੱਥੇ ਜਾਣਾ। ਬਿਲਡਿੰਗ ਕਿੰਨੀ ਘੈਂਟ ਆ ਨਾ, ਪੁਰਾਣਾ ਸਟਰਕਚਰ ਵੀ ਇਹਨਾਂ ਨੇ ਸੰਭਾਲ ਕੇ ਰੱਖਿਆ, ਦੇਖੋ ਤਾਂ ਇੱਟਾਂ ਹੀ ਨਹੀਂ ਪਤਾ ਲੱਗਦੀਆਂ ਕਿੱਦਾਂ ਦੀਆਂ ਵਾ, ਘੈਂਟ ਗੱਲਬਾਤ ਬਿਲਡਿੰਗ ਦੀ। ਗੱਡੀ ਖੜੀ ਦੇਖਦੇ ਨਾ, ਇਹਨੂੰ ਕੈਮਿਊ ਕਹਿੰਦੇ ਆ, ਇਹ ਦੇਖ ਲਓ ਜਿੱਦਾਂ ਆਪਣੇ ਛੋਟਾ ਹਾਥੀ ਹੁੰਦੇ ਆ, ਉਦੇ ਇਹ 'ਚ ਗੇੜੇ ਲਾਈ ਜਾਂਦੇ, 120-130-100 ਯਾਰੋ ਇੱਦਾਂ ਲਈ ਜਾਂਦੇ, 10-10 ਹਜ਼ਾਰ ਰੁਪਈਆ ਕਮਾਈ ਜਾਂਦੇ, ਇਹ 'ਚ ਸਮਾਨ ਢੋਈ ਜਾਂਦੇ, ਦੇਖ ਲਓ ਲੋੜੇ ਨਹੀਂ ਇੱਦਾਂ ਦੀ ਵੱਡੀਆਂ ਗੱਡੀਆਂ ਦੀ। ਉਹ ਘਾਹ ਵੱਢਣ ਇਹਨਾਂ ਦੇ ਨਜ਼ਾਰੇ ਆ, ਚੁੱਪ ਚਪੀਤੇ, ਨਾ ਕਿਸੇ ਦੀ ਟੈਨਸ਼ਨ, ਨਾ ਕੁਛ,
ਤੇ ਯਾਰ ਇਹ ਨਾ ਲੱਗੇ ਯਾਰ ਲੈ ਤਾਂ ਲਾਏ ਉਹ ਹੈੱਡਫੋਨ ਦੇਖ ਲਓ ਸਕੂਟਰੀਆਂ ਇੱਥੇ ਕਿੱਦਾਂ ਦੀਆਂ ਮੈਨੂੰ ਤਾਂ ਮੋਟਰਸਾਈਕਲ ਤਾਂ ਕੋਈ ਚੱਜ ਨਾਲ ਦਿਖਿਆ ਹੀ ਨਹੀਂ ਆ ਸਕੂਟਰੀਆਂ ਹੀ ਦੇਖਦੀਆਂ ਜਿੰਨੀਆਂ ਵੀ ਦਿਖੀਆਂ ਇਹ ਵੀ ਤਿੰਨ ਤਿੰਨ ਚਾਰ ਚਾਰ ਹਜ਼ਾਰ ਦੀਆਂ ਸਕੂਟਰੀਆਂ ਉਹੀ ਚਾਰ ਚਾਰ ਲੱਖ ਰੁਪਏ ਦੀਆਂ ਇੰਡੀਆ ਦੀਆਂ ਆ ਜਾਂਦੀਆਂ 3.5-4 ਲੱਖ ਦੀ ਦੇਖ ਲਓ ਇੰਨੀਆਂ ਕੀ ਸੇਫਟੀ ਦਾ ਧਿਆਨ ਰੱਖਦੇ ਹੋਏ ਗੱਡਾ ਹੈਗਾ ਤਾਂ ਆਲੇ ਦੁਆਲੇ ਸੇਫਟੀ ਲਾਈ ਆ ਸਾਡੇ ਦੇਖ ਲਓ ਐਡੇ ਐਡੇ ਟੋਏ ਹੁੰਦੇ ਤਾਂ ਵੀ ਕੁਛ ਨਹੀਂ ਹੁੰਦਾ ਟਾਇਰ ਵੀ ਨਹੀਂ ਕੋਈ ਰੱਖਦਾ ਬਾਕੀ ਪੰਜਾਂ ਮਹੀਨਿਆਂ ਨੇ ਇੱਕ ਗੱਲ ਤਾਂ ਸਿਖਾ ਦਿੱਤੀ ਆ ਕਿ ਜੋ ਕਰਨਾ ਆਪਣੇ ਦਮ 'ਤੇ ਕਰਨਾ ਪੈਣਾ ਕਿਉਂਕਿ ਸਲਾਹਾਂ ਦੇਣ ਵਾਲੇ ਬਥੇਰੇ ਆ ਸਾਥ ਦੇਣ ਵਾਲਾ ਕੋਈ ਨਹੀਂ ਹੈਗਾ ਜੇ ਕਿਸੇ ਦੇ ਸਹਾਰੇ ਬੈਠੀ ਰਹੋਗੇ ਕਿ ਉਹ ਮੇਰਾ ਕੁਛ ਸਵਾਰੂਗਾ ਇਹ ਮੇਰਾ ਕੁਛ ਸਵਾਰੂਗਾ ਤਾਂ ਤੁਸੀਂ ਉੱਥੇ ਕੇ ਰਹਿ ਜਾਣਾ ਕਿਉਂਕਿ ਕੋਈ ਨਹੀਂ ਚਾਹੁੰਦਾ ਹੁੰਦਾ ਕਿ ਤੁਸੀਂ ਉੱਪਰ ਵਧੋ ਅਤੇ ਬਾਕੀ ਮਾੜੇ ਟਾਈਮ ਦੇ ਵਿੱਚ ਕੋਈ ਸਾਥ ਨਹੀਂ ਤੁਹਾਡਾ ਖੜਦਾ ਨਾ ਤੁਹਾਡੇ ਨਾਲ ਖੜਦਾ ਚੰਗੇ ਟਾਈਮ ਤੋਂ ਸਾਰੇ ਆ ਜਾਂਦੇ ਆ ਮਾੜੇ ਟਾਈਮ ਦੇ ਵਿੱਚ ਪਤਾ ਲੱਗਦਾ ਕੌਣ ਕੌਣ ਖੜਦਾ ਕੌਣ ਕੌਣ ਨਹੀਂ ਪਰ ਕੋਈ ਚੱਕਰ ਨਹੀਂ ਬੰਦਿਆਂ ਦੀ ਉੱਥੇ ਲੋੜ ਨਹੀਂ ਹੁੰਦੀ ਜਿੱਥੇ ਰੱਬ ਤੁਹਾਡੇ ਨਾਲ ਹੋਵੇ ਤੁਹਾਡੇ ਫੈਮਿਲੀ ਤੁਹਾਡੇ ਨਾਲ ਹੋਵੇ ਕੋਈ ਚੱਕਰ ਨਹੀਂ ਮਹਾਰਾਜ ਇੱਕ ਨਾ ਇੱਕ ਦਿਨ ਤਾਂ ਜ਼ਰੂਰ ਸੁਣਦਾ ਹੁੰਦਾ ਕੁਛ ਨਾ ਕੁਛ ਤਾਂ ਕਰੂਗੇ ਜਿਹਨੇ ਸਾਨੂੰ ਇੱਥੇ ਭੇਜਿਆ ਉਹ ਕੈਮੀ ਡਿਊਟੀ 'ਤੇ ਹੈ ਆਹ ਦੇਖੋ ਤਾਂ ਬਾਹਰ ਆਉਣ ਦਾ ਇੱਕ ਫਾਇਦਾ ਤਾਂ ਹੋਇਆ ਗੂਗਲ ਮੈਪ ਚਲਾਉਣਾ ਆ ਗਿਆ ਚੱਜ ਨਾਲ ਇੰਡੀਆ ਤਾਂ ਕਦੀ ਚਲਾਇਆ ਹੀ ਨਹੀਂ ਸੀਗਾ ਚੱਪਾ ਚੱਪਾ ਪਤਾ ਸੀ ਹੌਲੀ ਹੌਲੀ ਇੱਥੇ ਵੀ ਚੱਪਾ ਚੱਪਾ ਪਤਾ ਲੱਗ ਜੂ ਇਹਦੀ ਵੀ ਨਹੀਂ ਲੋੜ ਪੈਣੀ ਪਏ ਕਲਰ ਦੇ ਨਾਲ ਕੰਧਾਂ ਭਰੀਆਂ ਪਈਆਂ ਸਮਝ ਤਾਂ ਲੱਗਦੀ ਨਹੀਂ ਕੀ ਲਿਖਿਆ ਪਰ ਲੱਗਦੀਆਂ ਘੈਂਟ ਉਹਦਾ ਵਿੱਚ ਵਿੱਚ ਕੇ ਜੇ ਅੱਜ ਦਾ ਜਗਾੜ ਮੇਰੇ ਹਿਸਾਬ ਨਾਲ ਇਹਦਾ ਐਪ ਭਰ ਕੇ ਪੈਸੇ ਔਨਲਾਈਨ ਟ੍ਰਾਂਸਫਰ ਕਰਕੇ ਫੇਰ ਚੱਲਦਾ ਕਿੱਦਾਂ ਲਵਾਰਿਸ਼ ਛੱਡਿਆ ਪਿਆ ਇਹਨੂੰ ਅਬੈਂਡਨ ਡੋਟ ਕੰਪਨੀ ਇਹ ਵੀ ਹੋਣਾ ਹੀ ਆ ਲੱਖ ਰੁਪਏ ਦਾ ਮੇਰੇ ਹਿਸਾਬ ਨਾਲ ਤੁਹਾਨੂੰ ਤਾਂ ਇੱਦਾਂ ਲੱਗਦਾ ਤਿਆਰੀ ਜਿੱਦਾਂ ਮੈਂ ਕੀਤੀ ਉਹ ਲੋਕਾਂ ਨੇ ਘੁੰਮਣ ਚੱਲਾ ਹੋਣਾ ਕੀ ਪਤਾ ਅਤੇ ਯਾਰ ਹੁਣ ਕੰਮੇ ਲੱਭੀ ਜਾਂਦੇ ਅਜੇ ਲੋਕੀ ਕਹਿੰਦੇ ਬਾਹਰ ਆ ਕੇ ਸਿਰ ਖੁਰਖਣ ਦੀ ਵੇਲ ਨਹੀਂ ਹੈਗੀ ਇੱਥੇ ਬੰਦਿਆਂ ਨੇ ਸਿਰ ਖੁਰ ਖੁਰ ਕੇ ਪੋਲੇ ਕੀਤੇ ਪਏ ਕਹਿਣ ਦੀਆਂ ਗੱਲਾਂ ਇਹ ਲੋਹੇ ਦਾ ਕਬਰਿਸਤਾਨ ਆ ਗਿਆ ਚੱਕ ਚੱਕ ਕੇ ਮਾਰਦਾ ਲੋਹਾ ਦੇਖ ਬਾਹਰ ਕੁੱਤੇ ਖੁੱਲੇ ਦੇਖੇ ਏਦਾਂ ਇਹਦਾ ਅਜੇ ਟਫੀ ਵਰਗਾ ਲੱਗਦਾ ਉਹ ਕਾਲਾ ਜਿਹਾ ਲੈ ਤਾਂ ਭੱਜੇ ਫਿਰਦੇ ਆਲੇ ਮੁਲਕਾਂ ਦੀ ਕਾਫੀ ਸਾਈਟ ਹੈਗੀ ਆ ਚਮਚਮਾਤੀ ਤਾਂ ਸਾਰੇ ਦੇਖਦੇ ਦੇਖ ਲਓ ਇੱਥੇ ਵੀ ਲੋਕੀ ਇੱਦਾਂ ਰਹਿੰਦੇ ਹੀ ਆ ਗਿਆ ਆਪਣੀ ਮੰਜ਼ਿਲ 'ਤੇ ਇਹ ਦੇਖਣ ਨੂੰ ਤਾਂ ਸ਼ੋਰੂਮ ਜੇ ਲੱਗ ਜੇ ਆ ਦੇਖੋ ਕੀ ਬਣਦਾ ਅੰਦਰ ਜਾ ਕੇ ਹੁਣ ਲੈਂਗੁਏਜ ਬੈਰੀਅਰ ਨਾ ਪਵੇ ਇੱਕ ਤਾਂ ਪੂਰੇ ਯੂਰਪ ਦੇ ਵਿੱਚ ਲੈਂਗੁਏਜ ਦਾ ਬਹੁਤ ਚੱਕਰ ਆ ਇੰਗਲਿਸ਼ ਤਾਂ ਬੋਲਦੇ ਨਹੀਂ ਅੜੀ ਤਾਂ ਬੋਲਦੇ ਉੱਦਾਂ ਨਹੀਂ ਫਿਰ ਬੰਦਾ ਕੀ ਕਰੂਗਾ ਜਿਹਨੇ ਜਿਹੜੇ ਪੰਜਾਬ ਤੋਂ ਬਸ ਇੰਗਲਿਸ਼ ਹੀ ਸਿੱਖ ਕੇ ਆਉਂਦੇ ਉਹ ਵੀ ਮਾੜੀ ਮੋਟੀ ਕੀ ਬਣੂਗਾ ਉਹ ਪੰਜਾਬੀ ਬੰਦੇ ਨਾਲ ਗੱਲ ਕੀਤੀ ਆ ਕਹਿੰਦਾ ਮਾਲਕ ਨੂੰ ਕੋ ਨੀਡ ਵਰਕ ਇੰਗਲਿਸ਼ ਬੋਲ ਲੈਂਦੇ ਆ ਬਾਕੀ ਦੇਖਦੇ ਹੁਣ ਕੀ ਬਣਦਾ ਗੱਲਬਾਤ ਕਰਕੇ ਦੇਖਦੇ ਇੱਥੇ ਜ਼ਿਆਦਾ ਕੱਪੜੇ ਦਾ ਕੰਮ ਹੀ ਆ ਕੱਪੜਾ ਹੀ ਕੱਪੜਾ ਖਿਲਰਿਆ ਪਿਆ ਦੇਖੋ ਨਵਾਂ ਮਾਲ ਇੱਥੇ ਆਇਆ ਪਿਆ ਦੇਖੋ ਇੰਨਾ ਕੁ ਮੈਨੂੰ ਲੱਗਦਾ ਇਹ ਸਾਰੀਆਂ ਹੋਲਸੇਲ ਦੀਆਂ ਦੁਕਾਨਾਂ ਜਿਸ ਹਿਸਾਬ ਨਾਲ ਮਾਲ ਆਉਂਦਾ ਪਿਆ ਇੱਥੇ ਹੁਣ ਕਿਹਨੂੰ ਪੁੱਛਾਂ ਯਾਰ ਇੱਥੇ ਮੈਂ ਆਪਣੇ ਬੰਦਿਆਂ ਦੇ ਹਾਲ ਮੈਂ ਇੱਥੇ ਬੰਦੇ ਨੂੰ ਪੁੱਛਿਆ ਮੈਂ ਕਿਹਾ ਭਾਅ ਜੀ ਇੱਥੇ ਕੰਮ ਕਿੱਦਾਂ ਲੱਭਣਾ ਵਾ ਕੀ ਕਰਨਾ ਪੈਣਾ ਕਹਿੰਦਾ ਭਾਅ ਜੀ ਬਸ ਇੱਦਾਂ ਦੁਕਾਨਾਂ 'ਤੇ ਪੁੱਛ ਲਓ ਹੈ ਨਾ ਮੈਂ ਕਿਹਾ ਚਲੋ ਠੀਕ ਆ ਹਜੇ ਮੈਂ ਹੋਰ ਕੁਛ ਵੀ ਨਹੀਂ ਬੋਲਿਆ ਕਹਿੰਦਾ ਇੱਥੇ ਤਾਂ ਪਲੱਸ ਹੈ ਨਹੀਂ ਇੱਥੇ ਜਗ੍ਹਾ ਹੀ ਹੈ ਨਹੀਂ ਯਾਰ ਕੀ ਆ ਜਨਤਾ ਉੱਦਾਂ ਮੈਂ ਹਜੇ ਉਹਨੂੰ ਕਿਹਾ ਜਾਂ ਕੁਛ ਵੀ ਆ ਸਿੱਧਾ ਹੀ ਇੱਥੇ ਤਾਂ ਜਗ੍ਹਾ ਹੈ ਨਹੀਂ ਗੀ ਉਹ ਮੈਂ ਕਿਹੜਾ ਉੱਥੇ ਆਉਣ ਲੱਗਾ ਦੇਖ ਲਓ ਜਨਤਾ ਦੇ ਦਿਮਾਗ ਪਾਰਕਿੰਗ ਏਰੀਆ ਦਾ ਜਗਾੜ ਵੀ ਘੈਂਟ ਬਣਾਇਆ ਹੈ ਦੇਖ ਤਾਂ ਕਿੱਡਾ ਉੱਚਾ ਥੱਲੇ ਦੁਕਾਨਾਂ ਉੱਪਰ ਪਾਰਕਿੰਗ ਚੱਕ ਤਾਂ ਸਾਰਾ ਹੀ
ਬੰਦੇ ਨੂੰ ਪੁੱਛਿਆ, ਕਹਿੰਦਾ ਜਿਹੜਾ ਮੋਲ ਟਾਈਪ ਹੈ ਸਾਰਾ, ਇੱਥੇ 2000 ਪਲੱਸ ਦੁਕਾਨਾਂ ਵਾ। ਹੁਣ ਤਕੜਾ ਹੋਣਾ ਪੈਣਾ ਲੱਗਦਾ, ਸਾਰੀਆਂ ਦੁਕਾਨਾਂ 'ਤੇ ਪੁੱਛਣਾ ਪੈਣਾ 2000 ਜਿਹੜੀਆਂ ਵੀ ਦੁਕਾਨਾਂ ਹੈਗੀਆਂ, ਪਤਾ ਨਹੀਂ ਮਿਲਣਾ ਕਿ ਨਹੀਂ ਮਿਲਣਾ, ਪਰ ਪੁੱਛਣਾ ਤਾਂ ਪੈਣਾ ਹੀ ਆ। ਪੁੱਛ ਕੇ ਹੀ ਆ, ਆਪ ਜ਼ਿੰਦਗੀ ਬਣਾਉਣੀ ਤਾਂ ਹੁਣ ਕੁਛ ਨਾ ਕੁਛ ਕਰਨਾ ਹੀ ਪੈਣਾ। ਕਾਹਦਾ ਸਕੂਟਰ ਇਹ ਚੁੱਕ ਕੇ ਇਕੱਲੀ ਇਕੱਲੀ ਦੁਕਾਨ 'ਤੇ ਤੁਰ ਜਾ, ਇੰਨਾ ਸੌਖਾ ਹੋ ਜਾਣਾ ਕੰਮ। ਘੰਟਾ ਹੋ ਗਿਆ ਘੁੰਮਦੇ ਨੂੰ, ਨੋ ਵਰਕ ਹੈ ਕਿੱਥੇ ਆ, ਦੁਨੀਆ ਜੀ ਕਿੱਦਾਂ ਜਾਂਦੀ ਮੈਂ ਤਾਂ ਸਮਝ ਹੀ ਲੱਗਦੀ, ਮੇਰੀ ਬਾਹ ਨੂੰ ਕੰਮੇ ਮੁੱਕ ਗਿਆ, ਕੀ ਬਣੂ ਯਾਰ। ਹਾਲ ਪਤਾ ਇੰਨਾ ਸੁੱਟਿਆ, ਚੱਕਣ ਨੂੰ ਬੰਦਾ ਨਹੀਂ ਚਾਹੀਦਾ ਕੋਈ ਇਹਨਾਂ ਨੂੰ, ਕੀ ਆ ਯਾਰ ਕੀ ਬਣੂਗਾ। ਅਚੀਨੇ ਲੱਗੇ ਆ ਸਾਰੇ ਇੱਥੇ, ਤਾਂ ਗੱਲ ਬਣੀ ਨਹੀਂ। ਹੁਣ ਆਇਆ ਤਾਂ ਹੈਗਾ ਵਾ, ਹੁਣ ਕਿਤੇ ਹੋਰ ਦੇਖ ਲੈਂਦਾ। ਇੱਕ ਮੁੰਡਾ ਮਿਲਿਆ ਸੀ, ਕਹਿੰਦਾ ਭਾਅ ਜੀ ਇੱਥੇ ਇੱਕ 800 ਮੀਟਰ ਦੂਰ ਆਪਣਾ ਫੈਸ਼ਨ ਸੈਂਟਰ ਹੈਗਾ, ਉੱਥੇ ਪਤਾ ਕਰ ਲਓ। ਹੁਣ ਉੱਥੇ ਨਹੀਂ ਜਾ ਜਾਂਦੇ ਆ, ਗੇੜਾ ਤਾਂ ਵੱਜਿਆ ਹੀ ਆ, ਹੁਣ ਕੀ ਪਤਾ ਮਿਲ ਜੂਵੇ। ਮੀ ਕੀ ਕਰਦੀ ਇੱਥੇ, ਇੰਡੀਆ 'ਚ ਬੜਾ ਕਰੇਜ਼ ਚੱਲਿਆ ਸੀ ਇਹਦਾ। ਛੋਟੀ ਜੀ 1 ਕਿਲੋਮੀਟਰ ਦਾ ਸਫ਼ਰ ਕਰਕੇ ਆ ਗਈ ਬਿਲਡਿੰਗ ਫੈਸ਼ਨ ਸੈਂਟਰ, ਦੇਖੋ ਕੀ ਬਣਦਾ। ਹੁਣ ਅੰਦਰ ਚੱਲ ਕੇ ਦੇਖਦਾ, ਦੇਖਣ ਨੂੰ ਤਾਂ ਇਹ ਵੀ ਉੱਤੋਂ ਮੋਲ ਟਾਈਪ ਜੇ ਭਾਈ, ਕੱਪੜਾ ਪਿਆ ਦੇਖ ਲਓ, ਕੰਮ ਮਿਲੇ ਤਾਂ ਹੀ ਫਾਇਦਾ। ਹੁਣ ਚੀਨੇ ਬਹੁਤ ਕੰਮ 'ਤੇ ਜ਼ਿਆਦਾ, ਚੀਨੀਆਂ ਦਾ ਕੰਮ ਜ਼ਿਆਦਾ ਇੱਥੇ, ਦੇਖੋ ਆ ਵੀ ਚੀਨਾ ਹੀ ਆ। ਮੈਨੂੰ ਲੱਗਦਾ ਅੱਜ ਮੈਂ ਐਕਸੀਲੇਟਰਾਂ 'ਤੇ ਘੁੰਮੀ ਜਾਣਾ ਬਸ। ਦੁਪਹਿਰ ਹੋ ਗਈ ਆ, ਕੰਮ ਕੁੰਮ ਤਾਂ ਮਿਲਿਆ ਨਹੀਂ, ਭੁੱਖ ਲੱਗ ਗਈ ਆ। ਹੁਣ ਪਾਪੀ ਪੇਟ ਕਾ ਸਵਾਲ ਆ, ਤੁਹਾਨੂੰ ਪਤਾ ਭੁੱਖ ਬਰਦਾਸ਼ਤ ਨਹੀਂ ਹੁੰਦੀ। ਸੋ ਹੁਣ ਰੋਟੀ ਪਾਣੀ ਖਾ ਕੇ ਕੱਲੂ ਦੇਖਦਾ ਫਿਰ ਗੇੜਾ ਗੂੜਾ ਮਾਰ ਕੇ, ਹੁਣ ਬੱਸ ਦੀ ਵੇਟ ਕਰਦਾ, ਬੱਸ ਦੇਖੋ ਕਦੋਂ ਆਉਂਦੀ ਆ। ਇਹ ਤਕੜਾ ਪ੍ਰੋਜੈਕਟ ਲੱਗਦਾ, ਦੇਖ ਤਾਂ ਕਰੇਨਾ ਕਰੂਨਾ ਲਾ ਕੇ ਐਨ ਜੈਕ ਲਾਇਆ ਪਿਆ ਨਾ, ਕਹਿ ਲੀਡਲ ਸਵੇਰ ਦਾ ਇੱਦੇ ਤੁਰਿਆ ਫਿਰਦਾ, ਨਾ ਪਾਣੀ ਕੁਛ ਵੀ ਨਹੀਂ ਪੀਤਾ ਹੈਗਾ, ਪਾਣੀ ਪੂਣੀ ਲੈਂਦਾ ਦੇ ਜਿੱਦਾਂ ਆਪਣੇ ਕੀ ਹੁੰਦੇ ਈਜੀ ਡੇ ਵਗੈਰਾ ਇੱਦਾਂ ਦਾ ਮੋਲ ਜੇ ਵਧੀਆ। ਉੱਦਾਂ ਇੱਥੇ ਵੀ ਵਧੀਆ ਸਮਾਨ ਮਿਲ ਜਾਂਦਾ, ਨਾਲੇ ਸਸਤੇ ਵੀ, ਉੱਦਾਂ ਵੀ ਹਰੇਕ ਸਮਾਨ ਮਿਲ ਜਾਂਦਾ। ਤੋ ਕਹਿੰਦਾ ਦੇ ਚੱਕਰ ਦੇ ਵਿੱਚ ਇੰਨੀ ਲੈਣ 'ਚ ਖਾਣਾ ਪੈਣਾ, ਟਾਈਮ ਵੇਸਟ ਹੋ ਜਾਂਦਾ ਵਾਧੂ। ਉੱਦਾਂ ਕੰਮ ਤਾਂ ਕੋਈ ਪੂਰਾ ਹੋਇਆ ਨਹੀਂ, ਪਰ ਸਟੈਪ 14,000 ਤੋਂ ਉੱਪਰ ਤੁਰ ਪਿਆ। ਸ਼ਾਮ ਹੋ ਗਈ ਆ, 4 ਵੱਜ ਗਏ ਸ਼ਾਮ ਦੇ, ਅਤੇ ਇੱਥੇ ਨਿਆਣੇ ਹੁਣੀ ਖੇਡਣ ਲੱਗੇ ਆ ਪਾਰੇ ਪੂਰੇ। ਅੱਜ ਬੜੇ ਦਿਨਾਂ ਬਾਅਦ ਇਹ ਪਾਰਕ ਖੁੱਲ੍ਹੀ, ਅੱਗੇ ਤਾਂ ਖੁੱਲ੍ਹੀ ਨਹੀਂ ਹੁੰਦੀ। ਲੱਗੇ ਆ ਗੋਰੇ ਹੈ, ਸਾਡੇ ਘਰ ਦੇ ਸਾਹਮਣੇ ਹੀ ਆ ਪਾਰਕ, ਲੱਗੇ ਖੇਡਣ ਨਿਆਣੇ, ਨਜ਼ਾਰੇ ਇਹਨਾਂ ਦੇ।